ਕੁਝ ਸ਼ਬਦ ਕੁਝ ਬਚਨ ਇਦਾਂ ਦੇ ਆਉਂਦੇ ਨੇ ਪਾਵਨ ਬਾਣੀ ਦੇ ਵਿੱਚ ਜਿਹੜੇ ਬਹੁਤ ਫੇਮਸ ਹੈ, ਪਾਪੂਲਰ ਹੈ, ਜਾਂ ਜਿਨ੍ਹਾਂ ਨੂੰ ਅਸੀਂ ਵਾਰ ਵਾਰ ਬਹੁਤ ਜ਼ਿਆਦਾ ਰਿਪੀਟ ਕੀਤਾ ਅਤੇ ਸਾਡੀ ਜ਼ੁਬਾਨ 'ਤੇ ਚੜ ਗਏ ਨੇ ਅਤੇ ਸਾਨੂੰ ਯਾਦ ਹੈ। ਔਰ ਬਹੁਤ ਸਾਰੀਆਂ ਐਸੀਆਂ ਕਿਤਾਬਾਂ ਨੇ ਜਿਨ੍ਹਾਂ ਨੂੰ ਛਪਾਉਣ ਵਾਲਿਆਂ ਨੇ, ਪ੍ਰਕਾਸ਼ਿਤ ਕਰਨ ਵਾਲਿਆਂ ਨੇ, ਜਾਂ ਸੰਪਾਦਕਾਂ ਨੇ, ਜਾਂ ਲਿਖਾਰੀਆਂ ਨੇ ਲਿਖ ਕੇ ਇਹਨਾਂ ਸ਼ਬਦਾਂ ਦੀ ਵਿਆਖਿਆ ਕਰਕੇ ਇਹ ਕਿਹਾ ਜਿਵੇਂ ਕੁਝ ਸ਼ਬਦ ਚੋਣਵੇਂ ਮਿਣਵੇਂ ਨੇ, ਔਖੀ ਘੜੀ ਨਾ ਦੇਖਣ ਦੇਈ, ਜਿਹਨੂੰ ਹਮੇਸ਼ਾ ਆਪਾਂ ਗਲਤ ਪੜ੍ਹਦੇ ਹਾਂ, ਔਖੀ ਘੜੀ ਨਾ ਦੇਖਣ ਦੇਈ। ਇਹਦਾ ਮਤਲਬ ਹੈ ਆਪਾਂ ਰਿਕੁਐਸਟ ਕਰ ਰਹੇ ਹਾਂ ਗੁਰੂ ਨੂੰ, ਸਤਿਗੁਰੂ ਜੀ ਔਖਾ ਟਾਈਮ ਵੇਖਣ ਨਾ ਦਈ, ਪਰ ਸਭ ਤੋਂ ਜ਼ਿਆਦਾ ਔਖੇ ਟਾਈਮ ਸਤਿਗੁਰਾਂ 'ਤੇ ਹੀ ਆਏ ਆ। ਇਤਿਹਾਸ ਪੜ੍ਹ ਲਓ, ਸਭ ਤੋਂ ਜ਼ਿਆਦਾ ਮਾੜੇ ਟਾਈਮ ਸਾਡੇ ਗੁਰੂਆਂ 'ਤੇ ਹੀ ਆਏ ਹੈ ਅਤੇ ਉਹਨਾਂ ਗੁਰੂਆਂ ਨੂੰ ਆਪਾਂ ਕਹਿੰਦੇ ਹਾਂ ਔਖੀ ਘੜੀ ਨਾ ਦੇਖਣ ਦੇਈ, ਵੀ ਸਤਿਗੁਰੂ ਜੀ ਤੁਸੀਂ ਤਾਂ ਔਖੇ ਟਾਈਮ 'ਚੋਂ ਲੰਘੇ ਹੋ, ਅਸੀਂ ਇਸ ਯੋਗ ਨਹੀਂ ਅਤੇ ਸਾਨੂੰ ਤੂੰ ਔਖਾ ਟਾਈਮ ਵੇਖਣ ਨਾ ਦਈ। ਇਹ ਇਹਦਾ ਅਰਥ ਨਿਕਲਦਾ ਜਿਹੜਾ ਆਪਾਂ ਕੱਢਦੇ ਹਾਂ। ਬਹੁਤ ਸਾਰੇ ਰਾਗੀ ਸਿੰਘ ਵੀ ਕੱਢਦੇ ਨੇ, ਪੜ੍ਹਦੇ ਵੀ ਇੱਦਾਂ ਹੀ ਹੈ, ਪਰ ਅਸਲ 'ਚ ਕੀ ਹੈ ਔਖੀ ਘੜੀ ਨਾ ਦੇਖਣ ਦੇਈ। ਬਿੰਦੀ ਨਹੀਂ ਲੱਗਦੀ ਇਹਦੇ ਈੜੀ ਦੇ ਪਿੱਛੇ, ਦੱਦੇ ਲਾਂ ਈੜੀ ਬਿਹਾਰੀ ਅਤੇ ਬਿਹਾਰੀ ਦੇ ਬਿਲਕੁਲ ਈੜੀ ਦੇ ਬਿਹਾਰੀ ਦੇ ਬੈਕ ਸਾਈਡ ਬਿੰਦੀ ਲੱਗਦੀ ਹੈ ਅਤੇ ਉਹਨੂੰ ਕਹਿੰਦੇ ਆ ਦੇਈ, ਅਤੇ ਜੇ ਬਿੰਦੀ ਨਾ ਲਾਈਏ ਫਿਰ ਬਣਦਾ ਦੇਈ। ਵੇਖੋ ਅਰਥਾਂ ਦਾ ਅਨਰਥ ਇੱਕ ਬਿੰਦੀ ਕਰ ਗਈ। ਪੂਰੀ ਲਾਈਨ ਨੂੰ ਧਿਆਨ ਨਾਲ ਸੁਣਿਓ, ਪਹਿਲਾਂ ਜਿੱਦਾਂ ਗਲਤ ਪੜ੍ਹੀ ਜਾਂਦੀ ਹੈ ਉਹਦੇ ਅਰਥ ਕੀ ਨੇ, ਔਖੀ ਘੜੀ ਨਾ ਦੇਖਣ ਦੇਈ, ਵਾਹਿਗੁਰੂ ਸਾਨੂੰ ਔਖਾ ਟਾਈਮ ਵੇਖਣ ਨਾ ਦੇਈ, ਇੱਕ ਬਿੰਦੀ ਨੇ ਇਹ ਅਰਥ ਕਰ ਦਿੱਤੇ। ਹੁਣ ਬਿੰਦੀ ਹਟਾ ਦਿਓ ਅਤੇ ਕੀ ਬਣਦਾ, ਔਖੀ ਘੜੀ ਨਾ ਦੇਖਣ ਦੇਈ। ਇਹਦਾ ਮਤਲਬ ਹੈ ਹੇ ਪ੍ਰਮਾਤਮਾ, ਜਿਹੜੇ ਤੇਰੇ ਭਗਤ ਹੁੰਦੇ ਨੇ ਉਹਨਾਂ ਨੂੰ ਤੂੰ ਔਖਾ ਟਾਈਮ ਵੇਖਣ ਨਹੀਂ ਦਿੰਦਾ। ਅਰਥ ਬਦਲ ਗਏ ਸਾਰੇ ਦੇ ਸਾਰੇ। ਪੱਟਾਂ ਦੇ ਕੁਝ ਬਚਨ ਨੇ ਗੁਰਬਾਣੀ ਦੇ ਵਿੱਚ, ਉਹਨਾਂ ਨੂੰ ਆਪਾਂ ਧਿਆਨ ਨਾਲ ਪੜ੍ਹੀਏ ਤੇ ਬੜੇ ਅਰਥਾਂ ਦਾ ਅਨਰਥ ਹੁੰਦਾ ਜੇ ਆਪਾਂ ਜੇ ਗਲਤ ਪੜ੍ਹ ਗਏ, ਅਰਥ ਬਦਲ ਗਏ, ਇੱਕ ਸ਼ਬਦ ਨੂੰ ਇੱਧਰ ਉੱਧਰ ਕਰ ਦਿਓ। ਜਿਵੇਂ ਭੱਟ ਇੱਕ ਜਗ੍ਹਾ ਤੇ ਕਹਿੰਦੇ ਨੇ ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉੱਤਰ ਆਇਓ। ਇਹ ਪੰਕਤੀ ਬੜੇ ਧਿਆਨ ਨਾਲ ਸੁਣਨ ਵਾਲੀ ਹੈ ਵੀ ਆਪਾਂ ਵਿਗਿਆਨਕ ਸੋਚ ਤੋਂ ਬਹੁਤ ਦੂਰ ਹਾਂ, ਵਿਆਕਰਨ ਸੋਚ ਤੋਂ ਬਹੁਤ ਦੂਰ ਹਾਂ। ਕਈ ਵਾਰ ਬਾਣੀ ਪੜ੍ਹਨ ਵਾਲੇ, ਬਹੁਤ ਸਾਰਾ ਪਾਠ ਕਰਨ ਵਾਲੇ ਇਹ ਸ਼ਬਦ ਕਹਿ ਦਿੰਦੇ ਨੇ ਕਿ ਜੀ ਵਿਆਕਰਨ ਦੇ ਅਧੀਨ ਗੁਰਬਾਣੀ ਨਹੀਂ, ਪਰ ਦੁਨੀਆਂ ਦੀ ਕੋਈ ਵੀ ਬੋਲੀ ਜਿਹੜੀ ਹੈ ਉਹ ਵਿਆਕਰਨ ਤੋਂ ਦੂਰ ਨਹੀਂ ਹੈ, ਗ੍ਰੈਮਰ ਤੋਂ ਬਾਹਰ ਨਹੀਂ ਹੈ। ਹਰ ਇੱਕ ਬੋਲੀ, ਹਰ ਇੱਕ ਭਾਸ਼ਾ ਗ੍ਰੈਮਰ ਦੇ ਅਧੀਨ ਹੁੰਦੀ ਹੈ, ਗ੍ਰੈਮਰ ਦੇ ਵਿੱਚ ਹੁੰਦੀ ਹੈ ਅਤੇ ਗ੍ਰੈਮਰ ਲਾਜ਼ਮੀ ਹੈ। ਗੁਰੂ ਗ੍ਰੰਥ ਸਾਹਿਬ ਦੀ ਵੀ ਇੱਕ ਵਿਆਕਰਨ ਹੈ, ਇੱਕ ਗ੍ਰੈਮਰ ਹੈ, ਕਿੱਥੇ ਬਿੰਦੀ ਲਾਉਣੀ ਹੈ, ਕਿੱਥੇ ਅਦਕ ਲਾਉਣਾ ਹੈ, ਕਿਹੜੇ ਸ਼ਬਦ ਨੂੰ ਕਿੱਦਾਂ ਬੋਲਣਾ ਹੈ, ਉਹ ਸਾਨੂੰ ਦੱਸਿਆ ਜਾਂਦਾ ਜੇ ਆਪਾਂ ਕਿਸੇ ਖਾਸ ਸਿਆਣੇ ਇਨਸਾਨ ਕੋਲ ਸੰਥਿਆ ਲਈ ਹੋਵੇ। ਹੁਣ ਵੇਖਿਓ ਅਰਥਾਂ ਦਾ ਅਨਰਥ ਕਿੱਦਾਂ ਬਣਦਾ ਹੈ। ਜਿਵੇਂ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਵਿਆਕਰਨ ਪੜ੍ਹਦੇ ਹੁੰਦੇ ਸੀ ਤਾਂ ਉਹਦੇ 'ਚ ਲਿਖਿਆ ਹੁੰਦਾ ਸੀ ਵਿਸ਼ਰਾਮ ਨਾ ਲਾਉਣ ਕਰਕੇ ਕੀ ਫਰਕ ਪੈਂਦਾ, ਇੱਕ ਸ਼ਬਦ ਨਾਲ ਲਿਖਿਆ ਹੁੰਦਾ ਸੀ ਰੁਕੋ ਰੋਕੋ ਮਤ ਜਾਣੇ ਦੋ। ਜੇ ਰੋਕੋ ਤੇ ਵਿਸ਼ਰਾਮ ਲਾਇਆ ਤਾਂ ਕੀ ਬਣ ਗਿਆ, ਰੋਕੋ ਮਤ ਜਾਣੇ ਦੋ, ਇਹਨੂੰ ਰੋਕ ਲਓ ਜਾਣ ਨਹੀਂ ਦੇਣਾ, ਤੇ ਗੱਲ ਉਹੀ ਹੈ। ਉੱਥੇ ਲਾ ਦਿਓ ਰੋਕੋ ਮਤ ਜਾਣੇ ਦੋ, ਰੋਕੋ ਨਾ ਜਾਣ ਦਿਓ, ਲਾਈਨ ਉਹੀ ਹੈ ਲੇਕਿਨ ਅਰਥ ਕੀ ਹੋ ਗਿਆ, ਗਲਤ ਹੋ ਗਿਆ ਨਾ। ਇੱਥੇ ਭੱਟਾਂ ਨੇ ਕੀ ਆਖਿਆ, ਕਹਿੰਦੇ ਨੇ ਗੁਰ ਅਰਜਨ ਘਰ ਗੁਰ ਰਾਮਦਾਸ
ਭਗਤ ਉਤਰ ਆਇਓ। ਗੁਰੂ ਅਰਜਨ ਸਾਹਿਬ ਜੀ ਗੁਰੂ ਰਾਮਦਾਸ ਸਾਹਿਬ ਦੇ ਘਰ ਦੇ ਵਿੱਚ ਭਗਤੀ ਦਾ ਅਵਤਾਰ ਲੈ ਕੇ ਪੈਦਾ ਹੋਏ। ਇਹ ਅਰਥ ਹੈਗਾ ਸਹੀ, ਕਿਉਂਕਿ ਗੁਰੂ ਅਰਜਨ ਸਾਹਿਬ ਜੀ ਕਿਹਦੇ ਸਪੁੱਤਰ ਨੇ, ਕਿਹਨਾਂ ਦੇ ਸਪੁੱਤਰ ਨੇ, ਗੁਰੂ ਰਾਮਦਾਸ ਸਾਹਿਬ ਦੇ। ਤੇ ਗੁਰੂ ਰਾਮਦਾਸ ਸਾਹਿਬ ਜੀ ਪਿਤਾ ਨੇ ਗੁਰੂ ਅਰਜਨ ਸਾਹਿਬ ਦੇ। ਹੁਣ ਇਸੇ ਲਾਈਨ ਨੂੰ ਜਿੱਦਾਂ ਅਸੀਂ ਪਾਠੀ ਸਿੰਘ ਪੜ੍ਹਦੇ ਹਾਂ ਬਹੁਤ ਵਾਰ, ਕਿੱਦਾਂ ਪੜ੍ਹਦੇ ਹਾਂ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰਾਇਓ, ਇਹਦਾ ਅਰਥ ਕੀ ਬਣ ਗਿਆ ਭਲਾ? ਇਹਦਾ ਅਰਥ ਬਣ ਗਿਆ ਕਿ ਗੁਰੂ ਅਰਜਨ ਸਾਹਿਬ ਦੇ ਘਰ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਪੈਦਾ ਹੋਏ। ਪਿਤਾ ਪੁੱਤਰ ਦੇ ਘਰ ਵਿੱਚ ਪੈਦਾ ਹੋ ਗਿਆ, ਅਰਥਾਂ ਦਾ ਅਨਰਥ ਹੋ ਗਿਆ ਨਾ। ਬੜੀਆਂ ਐਸੀਆਂ ਪੰਕਤੀਆਂ ਨੇ ਗੁਰਬਾਣੀ ਵਿੱਚ, ਜਿਵੇਂ ਇੱਕ ਜਗ੍ਹਾ ਤੇ ਆਉਂਦਾ, ਇੱਕ ਪੰਕਤੀ ਮੈਂ ਪੜ੍ਹਿਆ ਸੀ, ਉਹਦੇ ਵਿੱਚ ਸਤਿਗੁਰ ਨੇ ਆਖਿਆ, ਕਹਿੰਦੇ ਨੇ ਪਿਸਤ ਵਿਸ਼ਰਾਮ ਲਓ ਨਜ਼ੀਕ ਰਾਖ ਰਹਿਮਾਨਾ, ਹੇ ਰਹੀਮ ਹੇ ਵਾਹਿਗੁਰੂ ਮੈਨੂੰ ਆਪਣੇ ਚਰਨਾਂ ਦੇ ਕੋਲ ਰੱਖ, ਮੇਰੇ ਲਈ ਇਹ ਸਵਰਗ ਹੈ। ਤੇ ਅਸੀਂ ਕਿੱਦਾਂ ਪੜ੍ਹਦੇ ਹਾਂ, ਪਾਠੀ ਸਿੰਘ ਆਮ ਕਿੱਦਾਂ ਪੜ੍ਹਦੇ ਨੇ, ਜਿਹੜੇ ਜਿਹੜੇ ਸੰਥਿਆ ਨਹੀਂ ਲੈਂਦੇ ਬਸ ਇੱਦਾਂ ਕਰਲਾ ਕਵਿੰਦ ਨੇ ਪਾਠ ਕਿੱਦਾਂ ਪੜ੍ਹਦੇ ਨੇ, ਪਿਸਤ ਨਜ਼ੀਕ ਸੈਂਟਰ 'ਚ ਆ ਕੇ ਵਿਸ਼ਰਾਮ ਲਾ ਦਿੰਦੇ ਨੇ, ਪਿਸਤ ਨਜ਼ੀਕ ਰਾਖ ਰਹਿਮਾਨਾ, ਕਿ ਹੇ ਪ੍ਰਮਾਤਮਾ ਹੇ ਰਹੀਮ ਕਰੀਮ ਵਾਹਿਗੁਰੂ ਮੈਨੂੰ ਸਵਰਗ ਦੇ ਨੇੜੇ ਰੱਖ। ਹੋ ਗਿਆ ਨਾ ਅਰਥਾਂ ਦਾ ਅਨਰਥ। ਇੱਕ ਹੋਰ ਐਗਜ਼ੈਂਪਲ ਮੈਂ ਤੁਹਾਨੂੰ ਦਿੰਦਾ ਗੁਰਬਾਣੀ ਵਿੱਚੋਂ, ਔਰ ਬੜਾ ਫੇਮਸ ਸ਼ਬਦ ਹੈ ਜਦੋਂ ਆਪਾਂ ਪੜ੍ਹਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ਬਦ, ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜਦੋਂ ਮੈਂ ਤੇਰੇ ਕੌਤਕ ਵੇਖੇ, ਤੇਰੀ ਵਡਿਆਈ ਵੇਖੀ, ਮੇਰਾ ਮਨ ਖੁਸ਼ ਹੋ ਗਿਆ। ਜਦੋਂ ਮੈਂ ਤੇਰੀ ਦੁਨੀਆਂ ਵਿੱਚ ਆਇਆ, ਮੈਂ ਤੇਰੇ ਅਚਰਜ ਕੌਤਕਾਂ ਨੂੰ ਦੇਖਿਆ, ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਇੱਕ ਜਗ੍ਹਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪੂਰਾ ਸ਼ਬਦ ਕੀ ਹੈ ਜੀ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਧ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਪ੍ਰਭ ਸਿਉ ਲਾਗ ਰਹੇ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਓ। ਅਖੀਰ ਦੀਆਂ ਦੋ ਪੰਕਤੀਆਂ ਨੇ, ਮਨ ਬਿਲਾਸ ਭਏ। ਇੱਥੇ ਵੇ ਤੁਸੀਂ ਗਲਤ ਪੜਿਆ ਸਾਰਿਆਂ ਨੇ, ਜਿਹੜੀ ਆਵਾਜ਼ ਆਈ ਇੱਥੇ ਏਦਾਂ ਨਹੀਂ ਹੈ, ਮਨ ਬਿਲਾਸ ਭਏ ਸਾਹਿਬ ਕੇ ਨਹੀਂ ਹੈ। ਪਹਿਲਾਂ ਆਪਾਂ ਤੁਹਾਡੇ ਮੁਤਾਬਕ ਅਰਥ ਕੱਢਦੇ, ਜਿੱਦਾਂ ਆਪਾਂ ਸਾਰੇ ਪੜ੍ਹਦੇ ਹਾਂ, ਅਸੀਂ ਵੀ ਗਲਤ ਪੜ੍ਹਦੇ ਹੁੰਦੇ ਸੀ ਕਿਸੇ ਟਾਈਮ, ਜਿੱਦਾਂ ਆਪਾਂ ਗਲਤ ਪੜ੍ਹਦੇ ਉਹਦਾ ਅਰਥ ਕੀ ਨਿਕਲਦਾ ਹੈ, ਮਨ ਬਿਲਾਸ ਭਏ ਸਾਹਿਬ ਕੇ। ਇੱਥੇ ਰੁਕ ਗਏ, ਪੌਜ਼ ਹੋ ਗਏ, ਮਨ ਬਿਲਾਸ ਭਏ ਸਾਹਿਬ ਕੇ, ਫਿਰ ਆਪਾਂ ਪਲੇ ਕੀਤਾ, ਅਚਰਜ ਦੇਖ ਵਡਾਈ, ਇਹਦਾ ਅਰਥ ਹੈ ਜਿੱਦਾਂ ਆਪਾਂ ਪੜ੍ਹਿਆ, ਇਹਦਾ ਅਰਥ ਹੈ ਮਨ ਬਿਲਾਸ ਭਏ ਸਾਹਿਬ ਕੇ, ਪਰਮਾਤਮਾ ਦੇ ਸਾਹਿਬ, ਪਰਮਾਤਮਾ ਬਿਲਾਸ ਮਤਲਬ ਖੁਸ਼ੀ, ਪਰਮਾਤਮਾ ਦੇ ਮਨ ਵਿੱਚ ਖੁਸ਼ੀ ਪੈਦਾ ਹੋਈ, ਅਚਰਜ ਦੇਖ ਵਡਾਈ, ਅਚਰਜ ਚੀਜ਼ਾਂ ਨੂੰ ਵੇਖ ਕੇ ਤੇ ਵਡਿਆਈ ਨੂੰ ਵੇਖ ਕੇ ਕੀ ਮਤਲਬ ਨਿਕਲਿਆ, ਦਾ ਕੋਈ ਵੀ ਨਹੀਂ। ਪਰ ਇਹਦਾ ਮਤਲਬ ਕੀ ਨਿਕਲਦਾ ਹੈ, ਮਨ ਬਿਲਾਸ ਭਏ, ਇੱਥੇ ਰੁਕਣਾ ਹੈ ਪੌਜ਼, ਮਨ ਬਿਲਾਸ ਭਏ, ਬਿਲਾਸ ਖੁਸ਼ੀ, ਸਾਡੇ ਮਨ ਵਿੱਚ ਖੁਸ਼ੀ ਪੈਦਾ ਹੋਈ, ਕਿਵੇਂ, ਅਚਰਜ ਦੇਖ ਵਡਾਈ ਕਿਹਦੇ, ਸਾਹਿਬ ਕੇ, ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਜਦੋਂ ਮੈਂ ਨਾ ਆਪਣੇ ਸਾਹਿਬ ਦੇ, ਆਪਣੇ ਵਾਹਿਗੁਰੂ ਦੇ ਬੇਅੰਤ ਕੌਤਕ ਦੇਖੇ, ਉਹਦਾ ਵਡੱਪਣ ਵੇਖਿਆ, ਉਹਦੀ ਕੁਦਰਤ ਵੇਖੀ, ਉਹਦਾ ਬਣਾਇਆ ਬ੍ਰਹਿਮੰਡ ਵੇਖਿਆ, ਸਾਰਾ ਕੁਛ ਤੱਕਿਆ, ਤੇ ਕੀ ਹੋਇਆ ਮੇਰੇ ਮਨ ਵਿੱਚ, ਬਿਲਾਸ ਭਏ, ਮੇਰਾ ਮਨ ਖੁਸ਼ ਹੋ ਗਿਆ, ਖੁਸ਼ੀ ਪੈਦਾ ਹੋ ਗਈ ਮੇਰੇ ਮਨ ਵਿੱਚ, ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਇੰਨਾ ਫਰਕ ਪੈਂਦਾ ਹੈ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ
ਤੇ ਸਹੀ ਤਰੀਕੇ ਨਾਲ ਨਹੀਂ ਪੜ੍ਹਦੇ, ਸੋਚ ਕੇ ਨਹੀਂ ਪੜ੍ਹਦੇ, ਸਹੀ ਜਗ੍ਹਾ ਤੇ ਪੌਜ਼ ਨਹੀਂ ਦਿੰਦੇ, ਵਿਸ਼ਰਾਮ ਨਹੀਂ ਦਿੰਦੇ, ਜਾਂ ਵਿਆਕਰਨ ਦੇ ਅਸੂਲਾਂ ਨੂੰ ਨਹੀਂ ਵਾਜਦੇ, ਇੰਨਾ ਫਰਕ ਪੈਂਦਾ।